ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਵਿਖੇ ਸਤਿਗੁਰੂ ਸੁਧਾਂਸ਼ੂ ਜੀ ਮਹਾਰਾਜ ਦੇ ਮਾਰਗ ਦਰਸ਼ਨ ਅਨੁਸਾਰ ਪ੍ਰਗਟ ਉਤਸਵ ਮੌਕੇ ਵਿਸ਼ਵ ਜਾਗ੍ਰਿਤੀ ਮਿਸ਼ਨ ਸਰਹੰਦ ਮੰਡਲ ਵੱਲੋਂ ਰਾਣਾ ਮੁਨਸ਼ੀ ਰਾਮ ਸਰਬ ਹਿਤਕਾਰੀ ਵਿਦਿਆ ਮੰਦਿਰ ਵਿਖੇ 7ਵਾਂ ਨਕਲੀ ਅੰਗਦਾਨ ਅਤੇ 9ਵੇਂ ਅੱਖਾਂ ਮੁਫ਼ਤ ਆਪਰੇਸ਼ਨ ਦੇ ਚੈੱਕਅਪ ਕੈਂਪ ਲਗਾਏ ਗਏ। ਕੈਂਪ ਦਾ ਉਦਘਾਟਨ MP ਹਰਿੰਦਰ ਸਿੰਘ ਖਾਲਸਾ ਨੇ ਕੀਤਾ। ਅੱਜ ਦੀ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਥੇ ਸਰਹੰਦ ਆਪਣੇ ਵਿਸ਼ਵ ਜਾਗ੍ਰਿਤੀ ਮਿਸ਼ਨ ਵਾਲਿਆਂ ਵੱਲੋਂ ਉਹਨਾਂ ਦੀ ਛਤਰ ਛਾਇਆ ਦੇ ਵਿੱਚ ਇਹ ਸਮਾਜ ਸੇਵਾ ਦਾ ਕੰਮ ਹੋਇਆ। ਇਹ ਸਮਾਜ ਦੀ ਸਹਿਯੋਗ ਵਾਸਤੇ ਔਰ ਸਹਿਯੋਗ ਸਮਾਜ ਦੇ ਨਾਲ ਇਹ ਮਿਲ ਕੇ ਅਸੀਂ ਕੈਂਪ ਲਾਇਆ ਜਾਂਦਾ। ਇਹ ਅਸੀਂ ਸਾਡਾ 7ਵਾਂ ਕੈਂਪ ਵਿਕਲਾਂਗ ਆਦਮੀਆਂ ਵਾਸਤੇ ਅਤੇ ਅੱਖਾਂ ਦੀ ਮਦਦ ਵਾਸਤੇ ਇਹ ਕੈਂਪ ਅੱਗੇ ਵੀ ਲਗਾਏ ਜਾਣਗੇ, ਇਹ ਮੇਰਾ ਭਰੋਸਾ ਹੈ। ਮੰਡੀ ਗੋਬਿੰਦਗੜ੍ਹ ਤੋਂ ਭੁਪਿੰਦਰ ਸਿੰਘ ਢਿੱਲੋਂ ਦੀ ਰਿਪੋਰਟ, ਚੈਨਲ 2।